सत श्री अकाल दोस्तों। कहिंदे ने कि जिंदगी एक बारी मिलती है और वह जिंदगी जो किसी नेक काम दे विच लाई जावे उसकी कोई रीस नहीं हुंदी, पर अपनी जिंदगी नूं दूजियां दे लेखे लाउणा यह हर किसी दे वस दी गल नहीं हुंदी। पर एक शख्स जो साडे कोल इस वेले मौजूद ने, उन्होंने ये काम करके दिखाया है। तो आओ उन्हां दे नाल करदे हां मुलाकात और मिलवाउंदे हां तुहानू। जी हाँ, साडे नाल इस वेले स्टूडियो विच मौजूद ने त्रिशला शर्मा। त्रिशला, बहुत बहुत स्वागत है तुहाडा साडे स्टूडियो दे विच। थैंक यू मैम। और त्रिशला, थैलेसीमिया दे बच्चियां दे लई, जो थैलेसीमिया दे पेशेंट्स ने उन्हां दे लई बहुत नेक काम कर रहे ने, उन्हां नूं ब्लड प्रोवाइड करवाउणा, उन्हां दी जिंदगी दे विच वाधा करना जो है उह जिम्मेवारी त्रिशला ने लई होई है। थैंक यू इस दे लई त्रिशला कि तुसीं दुनिया दे विच इक वखरा इक नोबल कॉज जिहड़ा उह कर रहे हो, क्योंकि बहुत घट लोग हुंदे ने जो अपनी जिंदगी दूजियां दे लेखे लाउंदे ने। सो त्रिशला, सब तो पहले सानू ये दसो कि थैलेसीमिया की जिहड़ी बीमारी है वह है कि, क्योंकि बहुत सारे लोगों ने शायद ये लफ्ज़ पहला कदे सुनिया ही नहीं होना, क्योंकि मैनू भी इसके बारे उदों ही पता लगा जदों मैं तुहाडे नाल रूबरू हुई। थैलेसीमिया एक ब्लड डिसऑर्डर है, मेनली जेनेटिक है, जो मदर फादर तो बच्चे आता है। और इन्हों जो बच्चे थैलेसीमिक होंगे उन्होंने अपना ब्लड नहीं बनता और 10-15 दिन के बाद उन्होंने ब्लड लगता है मदर फादर तो। इतना जिदा थैलेसीमिया माइनर, जे पेरेंट्स मदर और फादर दोनों माइनर ने तो बच्चे का 25% चांस होंगे कि मेजर हो, 25% होंगे कि इंटरमीडिएट या माइनर हो, 50% होंगे कि नॉर्मल हो। माइनर वाले बच्चों मोस्ट प्रोबेबली ब्लड नहीं लगता, मेजर वाले ज्यादा लगता है। मेजर वाले का यह होंगे कि हर 15 days जिदा छोटे होंगे महीना निकल जाता है, जिदा जिदा वे होंगे उन्होंने टाइम पीरियड उदा ही घटता जाता है। फिर जो मैच किया थैलेसीमिक बच्चों ने किया, सिविल के अंदर ही थैलेसीमिया वार्ड चलता है, तो उतो की वह बच्चों जो लगा, उस तो बाद मैं हौली हौली वार्ड वाल जाने लग पी, जाना शुरू किया, फिर इंट्रस्ट पै गया। ठीक है। और थैलेसीमिया के बच्चों के लिए ब्लड कलैक्ट करन दी जड़ी मतलब लत लगी तुहानू, मैं इसनू लत ही कहांगी, क्योंकि जिस बंदे दे विच जनून होवे ना उसनू ही हुंदा है कि मैं ये काम करना ही करना है, जदों उसनू चाट लगी होवे, चस्का पिया होवे। और तुहानू कदों लगा कि मैं थैलेसीमिया के बच्चों के लिए कुछ करना ही करना है? सिविल तो जदों वार्ड चली उत्थे मैं जाना शुरू किया, उस तो बाद 6-7 महीने उत्थे रही, उस तो बाद मैं आप गुलाब देवी विच वार्ड खोलिया सी, गुलाब देवी हॉस्पिटल। हौली हौली वो वार्ड पांच छे साल हो गए कि कॉन्टीन्यूअस मैं थैलेसीमिया वर्क कर रही हूँ, वो बच्चे का ब्लड अरेंज करवाना, हूँ जिथे मैं जॉब करती हूँ उ ब्लड लगवा रही हूँ श्री राम नेरो सेंटर उदों का कॉन्टीन्यूअस चल ही रहा है। ठीक है। और सपोर्ट किस किसने किया इस नोबल कॉज के? स्टार्टिंग मेरे घर घट पता सी, ज़्यादा उस टाइम तो लैके हूँ तक भूआ जी ने किया, हौली हौली जो घर दिन पता लगन लगा, फैमिली भी हम सपोर्ट कर रही है, मम्मा ज़्यादा करते हैं या दादी मम्मा ज़्यादा करते हैं इस काम लिए सपोर्ट, टोका हूँ जॉब कर रही है तो उन्हें घट रोकते हैं। ठीक है। और बच्चों के नाल किदा मुलाकात हुई कि थैलेसीमिया के जड़े, क्योंकि काम की शुरुआत जड़ी सी पहली बारी किस बच्चे नूं ब्लड तुसी प्रोवाइड करवाया सी और वो सब किदा शुरू होया? स्टार्टिंग जो आप वार्ड खोलिया फैबररी खोलिया गुलाब के, स्टार्टिंग मेरे को मतलब बच्चे नहीं सके क्योंकि नया नवा वार्ड से ट्रस्ट भी नहीं होंगे किसी न किसी से। फिर एक बच्ची आई सी मेरे को, उत्थे दे डॉक्टर ने मैं मतलब मेरे को भेजा सी, हंसिका नाम है उस बच्ची का, वो आई हौली हौली करके जो प्राइवेट्स लगाते प्राइवेट हॉस्पिटल वो आने शुरू हुए, इदा करते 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 बच्चे किसी ना किसी थ्रू आते गए। ठीक है। और कभी किसी ने टोकिया भी या फिर कुछ लोग इदा दे होंगे कि तुम डराते भी है धमका भी आ कि भी ये बंदा काम कर रहा है यदि लैग पुलिंग करो इन पिछे खिंचो क्यों एवं ये मगर सारी दुनिया तुरे है ना, तो इदा थोड़े नाल भी होया कभी? इदा हम एक कुड़ी हाँ हमेशा मोस्टली होंगे आ कि है ना मुंडे कर रहे तुम क्यों अगे हैं है ना, कह फेस से सारे कहें कि नहीं बहुत वधिया काम है बहुत वधिया काम है, पर जो कर वारी आँदी हैल्प की वारी आँदी कोई नहीं, कई बार नहीं कोई सपोर्ट करता, तो इदा भी होंगे कि लोग तंग भी बहुत करते हैं कि हाँ तुम कर रहे हो तू ब्लडा कर रही तेन दसागे, इस तरह के भी लोग होंगे ने जो कि तंग करते। ठीक है। मतलब धमकिया भी देंगे डराते भी आ, हाँ कि चंगे काम करने तो भी लोग रोकते रोकते हैं।
ਠੀਕ ਹੈ। ਔਰ ਜਦੋਂ ਬੱਚਿਆਂ ਨੂੰ ਤੁਸੀਂ ਬਲੱਡ ਪ੍ਰੋਵਾਈਡ ਕਰਵਾਉਂਦੇ ਹੋ ਤੇ ਫਿਰ ਬਲੱਡ ਅਰੇਂਜ ਜਿਹੜਾ ਹੈ ਉਹ ਕਿੱਦਾਂ ਕਰਦੇ ਹੋ ਸਾਰਾ? ਹੁਣ ਤਾਂ ਕੁਛ ਪਿਛਲੇ ਸਾਲ ਤਾਂ ਮੇਰੇ ਕਾਲਜ 'ਚ ਜਿੰਨੇ ਸੀਨੀਅਰ ਸੀਗੇ ਮੋਸਟਲੀ ਮੈਂ ਸਭ ਨੂੰ ਕਾਲ ਕਰਕੇ ਬੁਲਾਇਆ ਸੀ ਕਿ ਆ ਕੇ ਬਲੱਡ ਦੇ ਕੇ ਜਾਓ, ਕਿਉਂਕਿ ਡੋਨਰਸ ਨਹੀਂ ਆ ਰਹੇ ਸੀ ਮੇਰੇ ਕੋਲ ਉਦੋਂ ਨਾ। ਅਤੇ ਕਾਲਜ ਸੀਨੀਅਰਸ ਆਏ, ਫੇਸਬੁੱਕ ਵਟਸਐਪ 'ਤੇ ਮੈਂ ਜਿਵੇਂ ਸਟੇਟਸ ਪਾ ਗਿਆ, ਇੰਸਟਾਗ੍ਰਾਮ 'ਤੇ ਪਾ ਗਏ, ਕੁਛ ਨਾ ਕੁਛ ਨਵੇਂ ਲੋਕ ਜੁੜ ਜਾਂਦੇ ਹਰ ਟਾਈਮ। ਮੈਮ ਠੀਕ ਆ, ਅਤੇ ਉਹ ਜਿਹੜੇ ਲੋਕ ਜੁੜਦੇ ਆ ਉਹ ਫਿਰ ਨਾਲ ਬਣੇ ਰਹਿੰਦੇ ਆ ਕਿ ਬਲੱਡ ਦੇਣ ਬਾਅਦ ਦੇ ਵਿੱਚ ਬੰਦ ਕਰ ਦਿੰਦੇ ਆ, ਬਹਾਨੇ ਬਣਾਉਂਦੇ ਆ? ਨਹੀਂ, ਕਈ ਤਾਂ ਨਾਲ ਕੰਟੀਨਿਊਸ ਦੇ ਰਹੇ ਆ ਜਿਹੜੇ ਕਿ ਫੇਸਬੁੱਕ ਜਾਂ ਵਟਸਐਪ ਤੋਂ ਜੁੜੇ ਆ। ਕਈ ਲੋਕ ਨਹੀਂ ਵੀ ਆਉਂਦੇ, ਕਿਉਂਕਿ ਕਈ ਵਾਰ ਇੱਦਾਂ ਵੀ ਹੁੰਦਾ ਕਿ ਮੈਨੂੰ ਫੇਸਬੁੱਕ ਦੇ ਕਿਸੇ ਨੇ ਨੰਬਰ ਦਿੱਤਾ, ਮੈਂ ਕਈ ਵਾਰ ਕਾਲ ਕਰਦੀ ਹਾਂ ਕਿ ਹਾਂਜੀ ਸਰ ਤੁਸੀਂ ਮਤਲਬ ਨਾ ਨੰਬਰ ਦਿੱਤਾ ਸੀ, ਔਰ ਮੈਨੂੰ ਆ ਵੀ ਸੁਣਨ ਨੂੰ ਮਿਲਦਾ ਮੈਡਮ ਮੈਂ ਤਾਂ ਅੱਜ ਤੱਕ ਕਦੇ ਬਲੱਡ ਦਿੱਤਾ ਨਹੀਂ ਤੁਹਾਡੇ ਕੋਲ, ਮੇਰਾ ਨੰਬਰ ਕਿੱਥੋਂ ਆਇਆ, ਕਿਉਂਕਿ ਮੈਨੂੰ ਵੀ ਨਹੀਂ ਯਾਦ ਰਹਿੰਦਾ ਕਿ ਮੈਂ ਸ਼ਾਇਦ ਨੰਬਰ ਕਿੱਥੋਂ ਲੈ ਕੇ ਸੇਵ ਕਰ ਲਿਆ ਫੋਨ 'ਚ ਨਾ, ਕਿਉਂਕਿ ਮੈਂ ਅੱਗੇ ਬਲੱਡ ਗਰੁੱਪ ਲਿਖਿਆ ਹੁੰਦਾ ਵਾ ਅਤੇ ਕਈ ਵਾਰ ਹੋ ਜਾਂਦਾ ਇੱਦਾਂ। ਠੀਕ ਹੈ, ਔਰ ਜਦੋਂ ਤੁਸੀਂ ਥੈਲੇਸੀਮੀਆ ਦੇ ਬੱਚਿਆਂ ਨੂੰ ਬਲੱਡ ਪ੍ਰੋਵਾਈਡ ਕਰਵਾਉਂਦੇ ਹੋ ਤਾਂ ਅੱਗੇ ਉਹਨਾਂ ਦੇ ਪੇਰੈਂਟਸ ਦਾ ਬੱਚਿਆਂ ਦਾ ਕੀ ਰਿਸਪੋਂਸ ਹੁੰਦਾ ਹੈ, ਮਤਲਬ ਕੀ ਫੀਲ ਕਰਦੇ ਹੋ? ਜਿਹੜੇ ਤਾਂ ਮੇਰੇ ਕੋਲ ਪੁਰਾਣੇ ਬੱਚੇ ਆ ਰਹੇ ਹੈ, ਹਰ ਸਾਰੇ ਬੱਚੇ ਮੇਰੇ ਨਾਲ ਬਹੁਤ ਸਪੋਰਟਿਵ ਹਨ, ਪੇਰੈਂਟਸ ਵੀ ਮੈਨੂੰ ਬਹੁਤ ਸਪੋਰਟਿਵ ਹੈ। ਕਈ ਵਾਰ ਹੋ ਜਾਂਦਾ, ਇਸ ਵਾਰੀ ਮੇਰੇ ਕੋਲ ਇੱਕ ਨਵਾਂ ਬੱਚਾ ਆਇਆ ਸੀ 3-4 ਮੰਥਸ ਪਹਿਲਾਂ, ਅਤੇ 33-34 ਏਜ ਸੀ ਉਹ ਭਈਆ ਦੀ, ਅਤੇ ਜਿੱਦਾਂ ਉਹਨਾਂ ਨੇ ਬਲੱਡ ਲਗਵਾਉਣ ਆਉਣਾ, ਮੈਂ ਹੀ ਅਰੇਂਜ ਕਰਦੀ ਹਾਂ ਮੋਸਟਲੀ ਨਾ, 3-4 ਵਾਰੀ ਮੈਂ ਅਰੇਂਜ ਕੀਤਾ ਨਹੀਂ ਆਇਆ ਬਲੱਡ ਲਗਵਾਉਣ, ਔਰ ਇੱਕ ਵਾਰੀ ਮੇਰੇ ਕੋਲ ਨਹੀਂ ਅਰੇਂਜ ਹੋਇਆ ਤਾਂ ਉਹਨਾਂ ਨੇ ਮਤਲਬ ਬਹੁਤ ਇਨਸਲਟ ਕੀਤੀ ਸੀ ਕਿ ਇੱਦਾਂ ਦੇ ਲੋਕ ਵੀ ਆਉਂਦੇ ਨੇ ਕਿ ਹੈ ਨਾ, ਜੇ ਤੁਸੀਂ ਕਰ ਰਹੇ ਹੋ ਇੱਕ ਵਾਰੀ ਨਹੀਂ ਹੋਇਆ ਤੇ ਤੁਹਾਡਾ ਵੀ, ਤੁਸੀਂ ਵੀ ਲਗਵਾਉਣਾ, ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਛੋਟੇ ਤਾਂ ਹੈ ਨਹੀਂ, ਬਿਲਕੁਲ 10-12 ਸਾਲ ਦੇ ਨਹੀਂ ਕਰ ਸਕਦੇ, ਕਿਉਂਕਿ ਮੇਰੇ ਕੋਲ ਮੋਸਟਲੀ ਛੋਟੇ ਬੱਚੇ ਨੇ, ਉਹ ਉਹਨਾਂ ਦਾ ਅਰੇਂਜ ਕਰਨਾ ਜੇ ਮੈਂ ਜ਼ਿੰਮੇਵਾਰੀ ਲਈ, ਮੇਰੀ ਫਰਜ਼ ਹੈ ਕਿ ਮੈਂ ਉਹ ਜ਼ਿੰਮੇਵਾਰੀ ਨਿਭਾਵਾਂ। ਨਹੀਂ ਅਰੇਂਜ ਹੋਇਆ 4-5 ਵਾਰੀ ਤੁਸੀਂ ਵੀ ਨਹੀਂ ਆਏ, ਉਹਨਾਂ ਨੇ ਆਪਣਾ ਨਹੀਂ ਦੇਖਿਆ, ਉਹਨਾਂ ਨੇ ਮੇਰੇ ਸਿਰ ਕਿਹਾ ਕਿ ਤੁਸੀਂ ਕਿਉਂ ਨਹੀਂ ਅਰੇਂਜ ਕੀਤਾ। ਠੀਕ ਹੈ, ਮਤਲਬ ਛੋਟੇ ਬੱਚੇ ਚੰਗੇ ਆ, ਪਰ ਜੇ ਕੋਈ ਵੱਡਾ ਹੈ ਤੇ ਉਹਨਾਂ ਨੂੰ ਹੁੰਦਾ ਕਿ ਮਤਲਬ ਆਪਣੀ ਰਿਸਪੋਨਸਿਬਿਲਿਟੀ ਨਹੀਂ ਸਮਝਦੇ, ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਮਤਲਬ ਕਿ ਆਸਾਨ ਮੰਨਦੇ ਆ ਕਿ ਅਸੀਂ ਤੁਹਾਡੇ ਕੋਲ ਖੂਨ ਲੈਣ ਆਉਂਦੇ ਆ, ਹੈ ਨਾ। ਔਰ ਥੈਲੇਸੀਮੀਆ ਦੇ ਪੇਸ਼ੈਂਟ ਨੂੰ ਜਿਹੜਾ ਬਲੱਡ ਕਿੰਨੀ ਵਾਰੀ ਚੜਾਇਆ ਜਾਂਦਾ ਇੱਕ ਮੰਥ ਦੇ ਵਿੱਚ? ਹਰ ਇੱਕ ਦਾ ਏਜ ਅਕੋਰਡਿੰਗ ਟਾਈਮ ਪੀਰੀਅਡ ਹੈ, ਜਿਹੜੇ ਤੇ ਵੱਡੇ ਬੱਚੇ ਉਹਨਾਂ ਨੂੰ ਮੰਥ 'ਚ 2 ਵਾਰ ਲੱਗਦਾ, 2-2 ਯੂਨਿਟਸ, ਮਤਲਬ 4 ਯੂਨਿਟਸ ਮੰਥ, ਜਿਹੜੇ ਛੋਟੇ ਉਹਨਾਂ ਨੂੰ 1 ਯੂਨਿਟ ਹੀ ਲੱਗਦਾ 15 ਡੇਜ਼ ਤੋਂ, ਮਤਲਬ 15 ਡੇਜ਼ ਦਾ ਟਾਈਮ ਪੀਰੀਅਡ ਚੱਲਦਾ, ਜਿਹੜੇ ਜ਼ਿਆਦਾ ਛੋਟੇ ਉਹਨਾਂ ਨੂੰ ਮੰਥ ਦਾ ਵੀ ਚੱਲਦਾ। ਠੀਕ ਹੈ, ਔਰ ਥੈਲੇਸੀਮੀਆ ਦਾ ਕੋਈ ਪਰਮਾਨੈਂਟ ਟ੍ਰੀਟਮੈਂਟ ਹੈ, ਕੋਈ ਇਲਾਜ ਹੋਵੇ? ਹਾਂਜੀ, ਥੈਲੇਸੀਮੀਆ ਦਾ ਮੇਨ ਟ੍ਰੀਟਮੈਂਟ ਜਿਹੜਾ ਹੈਗਾ ਉਹ ਬੋਨ ਮੈਰੋ ਟ੍ਰਾਂਸਪਲਾਂਟ ਹੈ। ਓਕੇ, ਉਹ ਲੁਧਿਆਣਾ ਜਿੱਦਾਂ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ, ਲੁਧਿਆਣਾ, ਚੰਡੀਗੜ੍ਹ ਹੋ ਗਿਆ, ਦਿੱਲੀ, ਅਹਿਮਦਾਬਾਦ ਜਾਂ ਇੱਦਾਂ ਵੱਡੀ ਸਿਟੀ 'ਚ ਹੁੰਦਾ, ਤੇ ਉਹਦੇ ਨਾਲ ਫਿਰ ਇੱਕਦਮ ਇਹ ਪ੍ਰੋਬਲਮ ਮਤਲਬ ਜੜ ਤੋਂ ਖਤਮ ਹੋ ਜਾਂਦੀ ਆ? ਮੋਸਟ ਪ੍ਰੋਬੇਬਲੀ ਜਿਹੜੇ ਬੱਚਿਆਂ ਨੇ ਬੀਐਮਟੀ ਕਰਾਇਆ ਮੋਸਟਲੀ ਸਾਰੇ ਠੀਕ ਹੋ ਕੇ ਆ ਰਹੇ ਆ। ਠੀਕ ਹੈ, ਔਰ ਇਹਦਾ ਖਰਚਾ ਕਿੰਨਾ ਹੁੰਦਾ ਔਰ ਉਹ ਕੀ ਪ੍ਰੋਸੀਜਰ ਹੁੰਦਾ ਇਸ ਪੂਰੇ ਬੀਐਮਟੀ ਦਾ, ਮਤਲਬ ਬੋਨ ਮੈਰੋ ਟ੍ਰਾਂਸਪਲਾਂਟ ਦਾ? ਬੀਐਮਟੀ ਦਾ ਖਰਚਾ ਹਰ ਹਸਪੀਟਲ ਦਾ ਅਲੱਗ ਅਲੱਗ ਹੈ, ਜਿੱਦਾਂ 14 ਲੱਖ ਵੀ ਹੈ, ਕਿਸੇ ਦਾ 15 ਲੱਖ, ਜਾਂ 25 ਹੈ, ਮਤਲਬ ਹਰ ਇੱਕ ਦਾ ਅਲੱਗ ਅਲੱਗ ਹੈ। ਜਿੰਨੇ ਕੰਪਲੀਕੇਸ਼ਨਸ ਅਕੋਰਡਿੰਗ ਉਹਦਾ ਪ੍ਰਾਈਸ ਵੀ ਇਨਕਰੀਜ਼ ਹੋ ਜਾਂਦਾ, ਜੇ ਕੰਪਲੀਕੇਸ਼ਨਸ ਆ ਗਈਆਂ ਕਿਉਂਕਿ ਇੰਜੈਕਸ਼ਨ ਜਾਂ ਹਾਇਰ ਐਂਟੀਬਾਇਓਟਿਕਸ ਲੱਗਣੇ, ਉਹ ਸਾਰਾ ਖਰਚਾ ਉਹਦਾ ਅਲੱਗ ਹੋਏਗਾ ਫਿਰ। ਵੈਸੇ ਤਾਂ ਸਭ ਵਿੱਚ ਹੀ ਹੈ, ਬਟ ਫਿਰ ਵੀ ਡਿਫਰੈਂਟ ਵੈਰੀ ਕਰਦਾ ਕਿ ਕੰਪਲੀਕੇਸ਼ਨ ਕਿਸ ਤਰ੍ਹਾਂ ਦੀ ਆਉਂਦੀ ਹੈ। ਠੀਕ ਹੈ, ਉਹਦੇ ਵਿੱਚ ਪਹਿਲਾਂ ਕੀਮੋਜ਼ ਵਗੈਰਾ ਦਿੱਤੀਆਂ ਜਾਂਦੀਆਂ ਅਤੇ ਫਿਰ ਉਸ ਤੋਂ ਬਾਅਦ ਟ੍ਰਾਂਸਪਲਾਂਟ ਵਗੈਰਾ ਕੀਤਾ ਜਾਂਦਾ। ਓਕੇ, ਔਰ ਤੁਹਾਡੇ ਕੋਲ ਕੋਈ ਇੱਦਾਂ ਦੇ ਬੱਚੇ ਜਾਂ ਪੇਸ਼ੈਂਟਸ ਆਏ ਨੇ ਜਿਨ੍ਹਾਂ ਨੇ ਬੀਐਮਟੀ ਦੇ ਲਈ ਤੁਹਾਡੇ ਤੱਕ ਪਹੁੰਚ ਕੀਤੀ ਹੈ, ਉਹਨਾਂ ਨੇ ਬੋਨ ਮੈਰੋ ਟ੍ਰਾਂਸਪਲਾਂਟ ਕਰਵਾਉਣਾ, ਜਾਂ ਤੁਸੀਂ ਉਹਨਾਂ ਨੂੰ ਕੋਈ ਰਾਹ ਦੱਸਿਆ ਹੋਵੇ ਕਿ ਇੱਥੇ ਜਾਓ ਇੱਦਾਂ ਹੋ ਸਕਦਾ ਹੈ? ਮੇਰੇ 2 ਬੱਚੇ ਹੈਗੇ ਥੈਲੇਸੀਮੀਆ ਵਾਲੇ, ਜਿਨ੍ਹਾਂ ਦਾ ਬ੍ਰਦਰ ਸਿਸਟਰ ਨਾਲ ਉਹਨਾਂ ਦਾ ਮੈਚ ਹੈ, ਅਤੇ ਅਸੀਂ ਅੱਗੇ ਮਤਲਬ ਨੈਕਸਟ ਮੰਥ ਮੋਸਟ ਪ੍ਰੋਬੇਬਲ ਇਹ ਹੈ ਕਿ ਆਪਾਂ ਜਾਵਾਂਗੇ, ਪ੍ਰੋਸੈਸ ਸਟਾਰਟ ਕਰਾਂਗੇ। ਓਕੇ, ਔਰ ਜਦੋਂ ਤੁਸੀਂ ਬਲੱਡ ਪ੍ਰੋਵਾਈਡ ਕਰਵਾਉਂਦੇ ਹੋ ਬੱਚਿਆਂ ਨੂੰ, ਤੇ ਉਹਨਾਂ ਨੂੰ ਬਲੱਡ ਜੋ ਹੈ ਉਹ ਸਿੱਧੇ ਚੜਾ ਦਿੱਤਾ ਜਾਂਦਾ ਜਾਂ ਫਿਰ ਉਹਦੇ ਵਿੱਚ ਕੋਈ ਫਿਲਟਰ, ਕਿਉਂਕਿ ਹੁੰਦਾ ਨਾ ਕਿ ਬਲੱਡ ਦੇ ਵਿੱਚੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਬੱਚਿਆਂ ਨੂੰ ਚੜਾ ਦਿੱਤਾ ਗਿਆ ਔਰ ਬਾਕੀ ਬਲੱਡ ਰਹਿਣ ਦਿੱਤਾ ਗਿਆ, ਕੁਝ ਇਦਾਂ ਦਾ ਸਿਸਟਮ ਵੀ ਹੁੰਦਾ? ਜੀ, ਜਿਹੜੇ ਥੈਲੇਸੀਮਿਕ ਬੱਚੇ ਉਹਨਾਂ ਨੂੰ ਮੋਸਟਲੀ PRBC ਚੜਦੇ ਨੇ, ਓਨਲੀ ਰੈੱਡ ਸੈਲਸ, ਔਰ ਉਹ ਤੋਂ ਇਲਾਵਾ ਅਸੀਂ ਬੱਚਿਆਂ ਲਈ ਫਿਲਟਰਸ ਦਾ ਯੂਜ ਕਰਦੇ ਹਾਂ। ਫਿਲਟਰ ਬਲੱਡ ਜਿੱਦਾਂ BT ਸੈਕਟ ਲੱਗਦੇ ਨੇ, ਜਿਹੜਾ ਫਿਲਟਰਸ ਲਗਾਏ ਜਾਂਦੇ ਆ, ਫਿਲਟਰਸ ਨਾ ਹੁੰਦਾ ਬੱਚਿਆਂ ਨੂੰ ਰਿਐਕਸ਼ਨ ਨਹੀਂ ਕਰਦਾ ਬਲੱਡ ਨਾਲ। ਠੀਕ ਹੈ, ਮੇਰੇ ਕੋਲ ਜਿਹੜੇ ਬੱਚੇ ਆਉਂਦੇ ਮੋਸਟਲੀ ਸਭ ਨੂੰ ਫਿਲਟਰਸ ਲੱਗਦੇ ਆ, ਕੁਛ ਬੱਚੇ ਜਿਹਨਾਂ ਨੂੰ ਨਹੀਂ ਲੱਗਦੇ ਕਿਉਂਕਿ ਸਟਾਰਟਿੰਗ 'ਚ ਨਹੀਂ ਲੱਗੇ, ਮੋਸਟਲੀ ਮੈਂ ਹੁਣ ਪ੍ਰੈਫਰ ਕਰਦੀ ਜਿਹੜੇ ਜਿਹੜੇ ਆ ਰਹੇ ਆ ਜਾਂ ਜਿੱਦਾਂ ਵੀ ਆ ਉਹਨਾਂ ਨੂੰ ਸਭ ਨੂੰ ਫਿਲਟਰ ਪ੍ਰੋਵਾਈਡ ਕਰਾਂ, ਮੇਰੇ ਕੋਲ ਹਾਲੇ ਡੋਨੇਸ਼ਨ ਨਾ ਘੱਟ ਹੋਣ ਕਰਕੇ ਕਿ ਸਭ ਨੂੰ ਨਹੀਂ ਲੱਗ ਪਾ ਰਹੇ। ਠੀਕ ਹੈ,
ਔਰ ਜਿਹੜਾ ਸਾਰਾ ਪ੍ਰੋਸੈਸ ਹੈ ਤੁਸੀਂ ਬਲੱਡ ਕਲੈਕਟ ਕਰਨਾ ਫਿਰ ਉਹਨਾਂ ਨੂੰ ਪ੍ਰੋਵਾਈਡ ਕਰਵਾਉਣਾ ਤੇ ਇਹਦੇ ਵਿੱਚ ਆਬਵੀਅਸ ਹੈ ਕਿ ਖਰਚਾ ਵੀ ਆਉਂਦਾ ਹੋਵੇਗਾ ਹੈ ਨਾ ਤੇ ਉਹ ਸਾਰਾ ਕਿੱਦਾਂ ਮੈਨੇਜ ਕਰਦੇ ਹੋ ਫਿਰ ਤੁਸੀਂ ਮੋਸਟਲੀ ਜਿੱਦਾਂ ਮੈਂ ਸ਼ੇਰੇ ਰਾਮ 'ਚ ਜੋਬ ਕਰਦੀ ਹਾਂ ਕਿਉਂਕਿ ਬਲੱਡ ਟ੍ਰਾਂਸਫਰ ਆਪਾਂ ਜੇ ਪ੍ਰਾਈਵੇਟ ਕਰਾਈਏ ਤਾਂ 3 to 5,000 ਖਰਚਾ ਹੁੰਦਾ ਪਰ ਜਿੱਥੇ ਮੈਂ ਜੋਬ ਕਰਦੀ ਹਾਂ ਸਰ ਬਿਲਕੁਲ ਫ੍ਰੀ ਆਫ ਕੋਸਟ ਲਗਵਾਉਂਦੇ ਨੇ ਉੱਥੇ ਅਤੇ ਜਿੱਦਾਂ ਇੰਟਰਾਗੈਸ ਵਗੈਰਾ ਬਾਕੀ ਸਮਾਨ ਆ ਉਹ ਕਈ ਵਾਰ ਡੋਨੇਸ਼ਨ ਚਾਹੀਦਾ ਬਾਕੀ ਮੈਨੂੰ ਉੱਥੋਂ ਫਾਰਮੇਸੀ ਜੱਸੀ ਭਾਜੀ ਆ ਉਹ ਸਾਰਾ ਪ੍ਰੋਵਾਈਡ ਕਰ ਦਿੰਦੇ ਆ ਅਤੇ ਫਿਲਟਰਸ ਵਗੈਰਾ ਉਹਦੀ ਦਿੱਕਤ ਆਉਂਦੀ ਕਿਉਂਕਿ ਉਹ ਮੈਨੂੰ ਕਿਸੇ ਨਾ ਕਿਸੇ ਕੋਲ ਮੰਗ ਕੇ ਕਰਨਾ ਪੈਂਦਾ ਫਿਲਟਰਸ ਦਾ ਉਹ ਵੀ ਵੈਸੇ ਜੱਸੀ ਭਾਜੀ ਹੁਣ ਕਰ ਰਹੀ ਹੈ ਨਾਲ ਹੈਲਪ ਕਰਾਉਂਦੇ ਮੇਰੀ ਬਟ ਉਹ ਇੱਕ ਅੰਕਲ ਦੋ ਅੰਕਲ ਹੈਗੇ ਆ ਇੱਕ ਥਾਪੜ ਅੰਕਲ ਇੱਕ ਹੋਰ ਅੰਕਲ ਹੈ ਜਗਨੇਜਰ ਜੀ ਉਹ ਮੈਨੂੰ ਮੋਸਟਲੀ ਪ੍ਰੋਵਾਈਡ ਕਰ ਦਿੰਦੇ ਆ ਠੀਕ ਹੈ ਫਿਰ ਵੀ ਜੇ ਨਹੀਂ ਹੁੰਦਾ ਉਹ ਫਿਰ ਨਾਰਮਲ ਬਿਊਟੀ ਸੈਟਸ ਨਹੀਂ ਚੱਲ ਰਹੇ ਦੀਆਂ ਦਾ ਠੀਕ ਹੈ ਮੈਂ ਚਾਹੁੰਦੀ ਹਾਂ ਕਿ ਉਹ ਜਿਹੜੇ ਰਹਿ ਗਏ ਉਹਨਾਂ ਨੂੰ ਬਿਊਟੀ ਸੈਟ ਲੱਗੇ ਠੀਕ ਹੈ ਔਰ ਜਿਹੜੇ ਫੈਮਿਲੀ ਮੈਂਬਰ ਜਿੱਦਾਂ ਪੇਰੈਂਟਸ ਆਉਂਦੇ ਆ ਜਾਂ ਬੱਚੇ ਆਉਂਦੇ ਉਹ ਵੀ ਆਪਣੇ ਵੱਲੋਂ ਕੋਈ ਖਰਚਾ ਕਰਦੇ ਨੇ ਜਾਂ ਸਾਰਾ ਕੁਝ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹੋ ਫਿਰ ਨਹੀਂ ਮੇਰੇ ਕੋਲ ਹਲੇ ਐਸ ਐਚ ਕੁਝ ਨਹੀਂ ਹੈਗਾ ਕਿ ਮੈਂ ਉਹਨਾਂ ਕੋਲ ਕੁਝ ਲਵਾਂ ਕਿਉਂਕਿ ਮੇਰੇ ਕੋਲ ਮੋਸਟਲੀ ਸਾਰਾ ਸਮਾਨ ਮਿਲ ਜਾਂਦਾ ਜਿਹੜਾ ਬਲੱਡ ਲਈ ਨੀਡ ਹੁੰਦੀ ਹੈ ਠੀਕ ਹੈ ਕਈ ਬੱਚੇ ਕਿਉਂਕਿ ਫਿਲਟਰਸ ਆਪ ਬਾਏ ਕਰ ਲੈਂਦੇ ਆ ਜਿਹੜੇ ਨਹੀਂ ਅਫੋਰਡ ਕਰਦੇ ਮੈਂ ਉਹਨਾਂ ਦੀ ਮਤਲਬ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਾਉਂਦੀ ਹਾਂ ਠੀਕ ਹੈ ਔਰ ਇਨ ਫਿਊਚਰ ਤੁਸੀਂ ਕੀ ਸੋਚਿਆ ਹੋਇਆ ਕਿ ਆਪਣੇ ਬੱਚਿਆਂ ਦੇ ਲਈ ਕੀ ਕੁਝ ਨਵਾਂ ਕਰਨਾ ਹੈ ਕਿ ਉਹਨਾਂ ਨੂੰ ਸਭ ਤੋਂ ਬਿਹਤਰ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ ਮੈਂ ਹਾਲੇ ਤਾਂ ਜਿੱਥੇ ਜੋਬ ਕਰ ਰਹੀ ਹਾਂ ਉੱਥੇ ਲਗਵਾ ਰਹੀ ਹਾਂ ਉਹੀ ਮੇਰੇ ਲਈ ਬੈਸਟ ਹੈ ਕਿਉਂਕਿ ਮੈਨੂੰ ਡਾਕਟਰ ਦੀ ਪੰਜ ਸੌ ਕੁਛ ਰੋਕ ਟੋਕ ਨਹੀਂ ਕਰਦੇ ਇਸ ਚੀਜ਼ 'ਚ ਨਾ ਠੀਕ ਹੈ ਜਿੱਦਾਂ ਵੀ ਹੈ ਮੈਨੂੰ ਰੂਮ ਵੀ ਦਿੱਤਾ ਜਾਂਦਾ ਹਰ ਚੀਜ਼ ਪ੍ਰੋਵਾਈਡ ਕਰਵਾਈ ਜਾਂਦੀ ਹੈ ਹਸਪੀਟਲ ਤੋਂ ਹੀ ਠੀਕ ਹੈ ਅਤੇ ਅੱਗੇ ਬੀ ਐਮ ਟੀ ਦਾ ਪਲਾਨ ਹੈ ਕਿ ਬੱਚਿਆਂ ਦਾ ਬੀ ਐਮ ਟੀ ਹੋ ਜਾਏ ਦੋ ਬੱਚਿਆਂ ਦਾ ਜੇ ਮੈਚ ਹੈ ਮੋਸਟ ਪ੍ਰੋਬੇਬਲੀ ਨੈਕਸਟ ਈਅਰ ਤੱਕ ਦੋਨੋਂ ਬੱਚੇ ਠੀਕ ਹੋਣਗੇ ਅਤੇ ਉਸ ਤੋਂ ਇਲਾਵਾ ਮੈਂ ਆਪਣਾ ਘਰ ਬਣਾਉਣਾ ਚਾਹੁੰਦੀ ਹਾਂ ਠੀਕ ਉਹਦੇ ਉਹ ਇੱਕ ਉਹਦੇ ਵਿੱਚ ਬੱਚੇ ਵੀ ਰਹਿ ਸਕਣ ਅਤੇ ਮਤਲਬ ਜਿਹੜੇ ਬਜ਼ੁਰਗ ਹੈ ਜਿਨ੍ਹਾਂ ਦੇ ਫੈਮਿਲੀ ਮੈਂਬਰਸ ਨੇ ਉਹ ਰਹਿ ਸਕਣ ਇਹੀ ਪਲਾਨ ਹੈ ਹਲੇ ਤਾਂ ਠੀਕ ਹੈ ਮਤਲਬ ਇੱਕ ਘਰ ਬਣਾਉਣਾ ਜਿੱਥੇ ਤੁਸੀਂ ਸਭ ਨੂੰ ਰੱਖ ਸਕੋ ਜਿਸ 'ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਮੀ ਨਾ ਹੋਵੇ ਠੀਕ ਹੈ ਔਰ ਫੈਮਿਲੀ ਦੇ ਵਿੱਚ ਕੋਈ ਇੱਦਾਂ ਦਾ ਹੈ ਕਿ ਜਿਸਨੇ ਸਪੋਰਟ ਨਹੀਂ ਕੀਤਾ ਪਰ ਪਿੱਛੇ ਜ਼ਰੂਰ ਖਿੱਚਿਆ ਹੈ ਤਾਨੇ ਮੇਨੇ ਜ਼ਰੂਰ ਮਾਰੇ ਨੇ ਕਿ ਕੁੜੀਆਂ ਕੀ ਕੰਮ ਕਰਦੀ ਫਿਰਦੀ ਆ ਕਿਉਂ ਥਾਂ ਥਾਂ ਘੁੰਮਦੀ ਆ ਕਿਉਂ ਕਿਸੇ ਦੇ ਲਈ ਆਪਣੀ ਜਿਹੜਾ ਟਾਈਮ ਹੈ ਆਪਣੀ ਲਾਈਫ ਉਹਨੂੰ ਖਰਾਬ ਕਰਦੀ ਪਈ ਨਹੀਂ ਫੈਮਿਲੀ ਇਸ ਤਰ੍ਹਾਂ ਨਹੀਂ ਸਰ ਗਿਆ ਠੀਕ ਸਪੋਰਟ ਕੀਤਾ ਸਭ ਨੇ ਭਾਵੇਂ ਲੇਟ ਕੀਤਾ ਬਟ ਕੀਤਾ ਠੀਕ ਹੈ ਮਤਲਬ ਹੁਣ ਸਭ ਨੂੰ ਸਮਝ ਆ ਚੁੱਕੀ ਆ ਕਿ ਇਹ ਇਹਨੇ ਕਰਨਾ ਹੀ ਕਰਨਾ ਇਹਨੂੰ ਰੋਕਣ ਦਾ ਕੋਈ ਫਾਇਦਾ ਨਹੀਂ ਇਸ ਕਰਕੇ ਜਿਹੜੇ ਕੰਮ ਲੱਗੀ ਹੋਈ ਆ ਕਰਨ ਦਿਓ ਕਿਉਂਕਿ ਲੋਕਾਂ ਦੀਆਂ ਦੁਆਵਾਂ ਜਿਹੜੀਆਂ ਉਹ ਬਹੁਤ ਮਿਲ ਰਹੀਆਂ ਨੇ ਔਰ ਇੱਦਾਂ ਵੀ ਹੋਇਆ ਕਿ ਜਿਹੜੇ ਪੇਸ਼ੈਂਟਸ ਨੂੰ ਤੁਸੀਂ ਬਲੱਡ ਪ੍ਰੋਵਾਈਡ ਕਰਵਾਇਆ ਉਹ ਠੀਕ ਹੋ ਗਏ ਨੇ ਨਹੀਂ ਕਿਉਂਕਿ ਥੈਲੇਸੀਮੀਆ ਵਿੱਚ ਬੱਚਿਆਂ ਦਾ ਆਪਣਾ ਬਲੱਡ ਤਾਂ ਬਣਨਾ ਹੀ ਨਹੀਂਗਾ ਬਲੱਡ ਦੇ ਉੱਤੇ ਜ਼ਿੰਦਗੀ ਆ ਉਹਨਾਂ ਦੀ ਹੈ ਨਾ ਅਤੇ ਇਸ ਕਰਕੇ ਹਲੇ ਐਸ ਸੱਚ ਕੁਛ ਨਹੀਂ ਹੈ ਕਿ ਹਾਂ ਬਲੱਡ ਨਾਲ ਬੱਚੇ ਪ੍ਰੋਪਰ ਠੀਕ ਹੋਏ ਕਿਉਂਕਿ ਬਲੱਡ ਜੇ ਮਿਲੀ ਜਾਏਗਾ ਉਹਨਾਂ ਨੂੰ 15 days 20 days ਦੀ ਲਾਈਫ ਮਿਲੀ ਜਾਏਗੀ ਠੀਕ ਬਲੱਡ ਤੋਂ ਬਿਨਾਂ ਉਹਨਾਂ ਦੀ ਲਾਈਫ ਨਹੀਂ ਹੈਗੀ ਠੀਕ ਆ ਔਰ ਇੱਕ ਥੈਲੇਸੀਮੀਆ ਦਾ ਪੇਸ਼ੈਂਟ ਜਿਹੜਾ ਆ ਉਹ ਕਿੰਨੀ ਲਾਈਫ ਟਾਈਮ ਜਿਹੜਾ ਆ ਜੇ ਮੰਨ ਲਓ ਉਹਦਾ ਬੀ ਐਮ ਟੀ ਨਹੀਂ ਹੁੰਦਾ ਬੋਨ ਮੈਰੋ ਟ੍ਰਾਂਸਪਲਾਂਟ ਨਹੀਂ ਹੁੰਦਾ ਤਾਂ ਉਹ ਕਿੰਨਾ ਟਾਈਮ ਕੱਢ ਸਕਦਾ ਕਿੰਨੀ ਜ਼ਿੰਦਗੀ ਉਹਦੀ ਹੁੰਦੀ ਹੈ ਜੇ ਥੈਲੇਸੀਮੀਆ ਦੇ ਬੱਚਿਆਂ ਨੂੰ ਬਲੱਡ ਪ੍ਰੋਪਰ ਮਿਲਦਾ ਰਹੇ ਹੈ ਨਾ ਹਰ ਪ੍ਰੋਪਰ ਟੈਸਟਿੰਗ ਵਾਲਾ ਪ੍ਰੋਪਰ ਬਲੱਡ ਪ੍ਰੋਪਰ ਫਿਲਟਰ ਲੱਗਦੇ ਰਹਿਣ ਮੈਡੀਸਨ ਪ੍ਰੋਪਰ ਇੰਜੈਕਸ਼ਨ ਚੱਲਦੇ ਰਹਿਣ ਅਤੇ ਨੋਰਮਲ ਸਾਡੇ ਵਾਂਗ ਲਾਈਫ ਹੈ ਮੈਂ ਕਦੀ ਨਹੀਂ ਸੋਚਿਆ ਕਿ ਹੈ ਨਾ ਬੱਚਿਆਂ ਦੀ ਲਾਈਫ ਘੱਟ ਹੈ ਜਾਂ ਘੱਟ ਕਰ ਸਕਦੇ ਹਾਂ ਜਾਂ ਘੱਟ ਹੋ ਸਕਦੀ ਹੈ ਡਿਪੈਂਡ ਕਰਦਾ ਤੁਸੀਂ ਬੱਚੇ ਦੀ ਕੇਅਰ ਕੀ ਕਰ ਰਹੇ ਹੋ ਬੱਚਿਆਂ ਨੂੰ ਚੀਜ਼ਾਂ ਕਿੱਦਾਂ ਪ੍ਰੋਵਾਈਡ ਕਰ ਰਹੇ ਹੋ ਹੈ ਨਾ ਇਹ ਤੁਹਾਡੇ ਹੱਥ 'ਚ ਕਿ ਤੁਸੀਂ ਬੱਚੇ ਦੀ ਲਾਈਫ ਕਿੰਨੀ ਕਰਾਉਣੀ ਹੈ ਕਿੱਦਾਂ ਕਰਨੀ ਹੈ ਜਾਂ ਕਿਸ ਤਰ੍ਹਾਂ ਕਰਾਉਣੀ ਹੈ ਹੈ ਨਾ ਬਾਕੀ ਤਾਂ ਜ਼ੋਰ ਆਪਣੇ ਲਿਖਿਆ ਹੋਣਾ ਨਹੀਂ ਹੈ ਪਰ ਆਪਾਂ ਦੀ ਇਹ ਕੋਸ਼ਿਸ਼ ਹੈ ਕਿ ਅਸੀਂ ਪ੍ਰੋਪਰ ਹਰ ਚੀਜ਼ ਦੀ ਕਿ ਉਹਨਾਂ ਨੂੰ ਦਿੱਕਤ ਕੇਅਰ ਕਰੀਏ ਔਰ ਬੱਚਿਆਂ ਦੇ ਨਾਲ ਵੀ ਕਦੀ ਭੇਦਭਾਵ ਹੁੰਦਾ ਹੈ ਜਾਂ ਕਿਸੇ ਨੂੰ ਪਤਾ ਹੋਵੇ ਕਿ ਇਸ ਨੂੰ ਥੈਲੇਸੀਮੀਆ ਹੈ ਜਾਂ ਫਿਰ ਉਹਨਾਂ ਦੇ ਨਾਲ ਜਿੱਦਾਂ ਹੁੰਦਾ ਨਾ ਕਈ ਵਾਰੀ ਪੇਰੈਂਟਸ ਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਨਾਲ ਖੇਲਣ ਨਹੀਂ ਦੇਣਾ ਜਾਂ ਬੁਲਾਉਣ ਨਹੀਂ ਦੇਣਾ ਕਿ ਨਹੀਂ ਇਹਨੂੰ ਇਹ ਪ੍ਰੋਬਲਮ ਆ ਹਾਂ ਕਈ ਕਿਉਂਕਿ ਜਿਹੜੇ ਬੱਚੇ ਮੇਰੇ ਕੋਲ ਆਉਂਦੇ ਕਈਆਂ ਦੇ ਫੈਮਿਲੀ 'ਚ ਮੋਸਟਲੀ ਸਭ ਨੂੰ ਪਤਾ ਕਈਆਂ ਦੇ ਰਿਲੇਟਿਵਸ ਜਾਂ ਗਲੀ ਦੇ ਵਿੱਚ ਬੱਚਿਆਂ ਨੂੰ ਨਹੀਂ ਪਤਾ ਕਿਉਂਕਿ ਉਹਨਾਂ ਦੇ ਬੱਚੇ ਫੈਮਿਲੀਜ਼ ਵਹਿਮ ਲੇਡੀਜ਼ ਵਹਿਮ ਕਰਦੀਆਂ ਜਾਂ ਬੱਚੇ ਵਹਿਮ ਕਰਦੇ ਕਿ ਹੈ ਨਾ ਸਾਡੇ ਬੱਚੇ ਹੱਥ ਲਗਾਏਗਾ ਤਾਂ ਇੱਦਾਂ ਹੋ ਜਾਏਗਾ ਬਟ ਇਸ ਤਰ੍ਹਾਂ ਦਾ ਕੋਈ ਡਿਸਆਰਡਰ ਨਹੀਂ ਹੈਗਾ ਕਿ ਛੂਣ ਨਾ ਕਿਸੇ ਨੂੰ ਫੈਲੇ ਇੱਦਾਂ ਨਹੀਂ ਹੈਗਾ ਕਿ ਮੈਂ ਇਹਨਾਂ 'ਤੇ ਸਾਰੀ ਦਿਹਾੜੀ ਰਹਿੰਦੇ ਜਦੋਂ ਆਉਂਦੇ ਆ ਠੀਕ ਇਸ ਸੱਚ ਨਹੀਂ ਹੈ ਕੁਛ ਠੀਕ ਹੈ ਔਰ ਮੈਸੇਜ ਕੀ ਦੇਣਾ ਚਾਹੋਗੇ ਕਿ ਲੋਕ ਕਿਸ ਤਰ੍ਹਾਂ ਹੋਰ ਤੁਹਾਡੇ ਨਾਲ ਜੁੜਨ ਔਰ ਤੁਹਾਡੀ ਮਦਦ ਕਰਨ ਔਰ ਥੈਲੇਸੀਮੀਆ ਦੇ ਬਾਰੇ ਲੋਕਾਂ ਨੂੰ ਜ਼ਿਆਦਾ ਅਵੇਅਰ ਕੀਤਾ ਜਾ ਸਕੇ ਕਿ ਬਲੱਡ ਜਿਹੜਾ ਉਹ ਡੋਨੇਟ ਕੀਤਾ ਜਾਵੇ ਇੱਕ ਤਾਂ ਥੈਲੇਸੀਮੀਆ ਦੇ ਬੱਚਿਆਂ ਦੀ ਲਾਈਫ ਹੀ ਬਲੱਡ 'ਤੇ ਹੈ ਤੁਸੀਂ ਬਲੱਡ ਦਿਓਗੇ ਉਹਨਾਂ ਨੂੰ 15 days ਦੀ ਲਾਈਫ ਮਿਲੇਗੀ ਮੈਂ ਚਾਹੁੰਦੀ ਹਾਂ ਸਾਰੇ ਲੋਕ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕਰਨ ਔਰ ਥੈਲੇਸੀਮੀਆ ਲਈ ਵੀ ਜ਼ਰੂਰ ਕਰਨ ਕਿਉਂਕਿ ਇੰਨਾ ਇੱਕ ਤੁਹਾਡਾ ਬਲੱਡ ਗਾੜਾ ਨਹੀਂ ਹੋਏਗਾ ਤੁਹਾਡਾ ਪ੍ਰੋਪਰ ਬਲੱਡ ਥੋੜ੍ਹੇ ਦਿਨ ਇੱਕ ਦਿਨ ਜਾਂ
ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਤੇ ਪਲੀਜ਼ ਆਪਣੇ ਸਾਰਾ ਐਚ ਪੀ ਏ ਟੂ ਟੈਸਟ ਜ਼ਰੂਰ ਕਰਾਓ ਜਦੋਂ ਜੇ ਇਹ ਟੈਸਟ ਕਰਾਓਗੇ ਤਾਂ ਹੋ ਸਕਦਾ ਆਉਣ ਵਾਲਾ ਬੱਚਾ ਥੈਲੇਸੀਮੀਆ ਮੇਜਰ ਨਾ ਹੋਵੇ ਸੋ ਤ੍ਰਿਸ਼ਲਾ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਇਸ ਨੇਕ ਕੰਮ ਦੇ ਵਿੱਚ ਲਾਈ ਹੋਈ ਹੈ ਉਹ ਥੈਲੇਸੀਮੀਆ ਦੇ ਬੱਚਿਆਂ ਨੂੰ ਬਲੱਡ ਪ੍ਰੋਵਾਈਡ ਕਰਵਾ ਕੇ ਉਹਨਾਂ ਨੂੰ ਜ਼ਿੰਦਗੀ ਪ੍ਰਦਾਨ ਕਰ ਰਹੇ ਨੇ ਔਰ ਉਮੀਦ ਹੈ ਕਿ ਉਹਨਾਂ ਬੱਚਿਆਂ ਦੀ ਜ਼ਿੰਦਗੀ ਬਹੁਤ ਹੀ ਖੁਸ਼ਹਾਲ ਹੋਵੇਗੀ ਤ੍ਰਿਸ਼ਲਾ ਤੁਸੀਂ ਸਾਨੂੰ ਇਹ ਦੱਸੋ ਕਿ ਇਹਨਾਂ ਬੱਚਿਆਂ ਦੇ ਲਈ ਜਾਂ ਸਾਡੇ ਜਿਹੜੇ ਡੋਨਰਸ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਕ ਤਾਂ ਬਲੱਡ ਜ਼ਰੂਰ ਡੋਨੇਟ ਕਰੋ ਬਲੱਡ ਦੇਣ ਨਾਲ ਤੁਹਾਨੂੰ ਵੀ ਕੋਈ ਦਿੱਕਤ ਨਹੀਂ ਆਏਗੀ ਪਰ ਉਹ ਬੱਚਿਆਂ ਨੂੰ 15 ਤੋਂ 20 ਦਿਨ ਦੀ ਲਾਈਫ ਮਿਲੇਗੀ